हेलो डियर स्टूडेंट्स, आई एम जेपी ब्रार। आज स्टार्ट कर रहे हैं मोशन इन स्ट्रेट लाइन। स्टूडेंट्स, यूनिट नेम इज काइनेमेटिक्स एंड चैप्टर नेम इज मोशन इन स्ट्रेट लाइन। इन दिस वीडियो लेक्चर वी विल कवर थ्री टॉपिक्स। नंबर वन, मैकेनिक्स। नंबर टू, रेस्ट एंड मोशन। एंड थर्ड वन इज रेफरेंस पॉइंट। So let's start the topics. So the topic number one is mechanics. तो हुण आपां समझांगे हुंदा की है mechanics। तो देखो, it is a branch of physics which deals with study of motion of physical bodies। तो इसका मतलब है mechanics physics दी एक एहो जी ब्रांच है जिस दे विच आपां किसी बॉडी दे मोशन नू स्टडी करांगे। तो मोशन नू स्टडी करन वाली ब्रांच दा नेम की हुंदा है? Mechanics। And remember students, mechanics is further classified into three branches। अपन one by one पढ़ रहे हैं। Number one is statics। It is a branch of mechanics which deals with study of physical bodies at rest। Means statics mechanics दी ही एक branch है जिदे विच रुकियां हुईयां चीज़ां नू study किता जांदा है। केड़ियां चीज़ां नू? The bodies which are at rest। इस ब्रांच नू आपां बोलदे हैं statics। Now the second one is kinematics। The students, it is a branch of mechanics which deals with study of motion of physical bodies without taking into account the factors which cause motion। तो स्टूडेंट्स ध्यान नाल समझो, काइनेमैटिक्स मकैनिक्स दी एक ओ ब्रांच है जिस दे विच आपां किसे भी बॉडी दे मोशन नू स्टडी करांगे, लेकिन जेड़े फैक्टर्स ने ओ मोशन पैदा कीता है उन्हां नू स्टडी नहीं करांगे। ये फैक्टर्स केड़े हो सकदे है? जिवें कि फोर्स, आपां फोर्स लगाउणे आ ते मोशन पैदा हो जांदा है। तो काइनेमैटिक्स दे विच आपां मोशन नू स्टडी करांगे, लेकिन वो फोर्स जिन्हें मोशन पैदा किया उसनों स्टडी नहीं करांगे। तो समझ आया ना? ठीक है। नाउ मूव टू थर्ड पॉइंट, डायनामिक्स। नाउ इट इज़ अ ब्रांच ऑफ मैकेनिक्स विच डील्स विद द स्टडी ऑफ मोशन ऑफ फिजिकल बॉडीज टेकिंग इनटू अकाउंट द फैक्टर्स विच कॉज मोशन। तो हुण इसका मतलब समझो, डायनामिक्स मकैनिक्स दी ओ ब्रांच है जिस दे विच मोशन नू तां स्टडी कीता जांदा ते नाल ही ओ फैक्टर्स नू भी स्टडी कीता जांदा जिन्हां ने मोशन पैदा कीता है। तो स्टूडेंट्स, ये केड़े फैक्टर हो सकदे जिन्हां ने मोशन पैदा कीता है? ये हो सकदे आ फोर्सेस, नंबर टू एनर्जी, नंबर थ्री मोमेंटम एटसैक्ट्रा। तो मतलब ਇਹ ਬ੍ਰਾਂਚ ਹੈ ਮਕੈਨਿਕਸ ਦੀ ਜਿਹਦੇ ਵਿੱਚ ਆਪਾਂ ਫੋਰਸਿਸ ਨੂੰ ਸਟੱਡੀ ਕਰਾਂਗੇ, ਐਨਰਜੀਜ਼ ਨੂੰ ਸਟੱਡੀ ਕਰਾਂਗੇ, ਮੋਮੈਂਟਮ ਨੂੰ ਸਟੱਡੀ ਕਰਾਂਗੇ। ਠੀਕ ਹੈ, ਮਤਲਬ ਜਿਹੜੇ ਫੈਕਟਰਸ ਨੇ ਮੋਸ਼ਨ ਪੈਦਾ ਕੀਤਾ ਹੈ ਆਪਾਂ ਉਹਨਾਂ ਨੂੰ ਵੀ ਸਟੱਡੀ ਕਰਾਂਗੇ, ਉਸ ਬ੍ਰਾਂਚ ਨੂੰ ਆਪਾਂ ਬੋਲਦੇ ਹਾਂ ਡਾਇਨਾਮਿਕਸ। ਨਾਓ ਸਟੂਡੈਂਟਸ, ਦ ਨੈਕਸਟ ਟੋਪਿਕ ਇਜ਼ ਰੈਸਟ ਐਂਡ ਮੋਸ਼ਨ। ਨਾਓ ਹੁਣ ਆਪਾਂ ਪੜ੍ਹਾਂਗੇ ਵਟ ਯੂ ਮੀਨ ਬਾਏ ਰੈਸਟ एंड मोशन। तो पहला पढ़ते हैं जी रेस्ट। तो सुनो, बॉडी इज सेट टू बी एट रेस्ट इफ इट डज नॉट चेंज इट्स पोजिशन विद रिस्पैक्ट टू द सराउंडिंग्स। तो मतलब ये होया, अगर किसी बॉडी की पोजिशन उसके सराउंडिंग के हिसाब नाल चेंज नहीं हो रही तो उसनू बोलते हैं बॉडी इज एट रेस्ट। हुण आपां इसदी एक एग्जाम्पल करते हैं स्टूडेंट्स। तो देखो स्टूडेंट्स, आपां लै रहे हैं एग्जाम्पल एक वाइट बोर्ड की। ठीक है, वाइट बोर्ड इज़ प्लेस्ड इन द क्लासरूम। तो तुसी देखोगे सराउंडिंग दे अकॉर्डिंगली वाइट बोर्ड की पोजिशन चेंज नहीं हो रही तो आपां कह सकते हैं इट इज़ एट रेस्ट। इस तरह नाल तुसी होर भी कई एग्जाम्पल्स देख सकते हो, बहुत सारिया चीज़ा अपने सराउंडिंग हैगियां जिहड़ियां कि रेस्ट ते है क्योंकि उन्हां दी पोजिशन सराउंडिंग दे हिसाब नाल चेंज नहीं हो रही तो उन्होंने बोलते हैं ऑब्जेक्ट्स एट रेस्ट। नाउ स्टूडेंट्स, वी विल स्टडी व्हाट इज मोशन। तो सुनो,
Object is said to be in motion if it changes its position with respect to the surroundings. Is the matlab hai, object nu appa motion ch odon kahange jadon us di position surrounding de accordingly change ho rahi hai. Theek hai, us nu appa bolange object in motion. Ta example dekho, jadon appa turde hain, daudde hain, car chalaune hain, bike chalaune hain, apni position ground de accordingly change hundi rehndi hai. Ta appa kehne odon appa motion ch hain. So when position of object changes with surroundings, it is in motion. Understood? So move to next topic. So dhyan naal samjho students, the topic name is rest and motion are relative terms. So eh kehnde rest te motion relative hai. Isnu apan ek example naal samjha rahe students. Tusi dekho ek van hai, school bus hai. ਉਸ ਦੇ ਵਿੱਚ ਬੱਚੇ ਬੈਠੇ ਨੇ ਤੇ ਇੱਕ ਡਰਾਈਵਰ ਹੈ ਤੁਸੀਂ ਬੱਚਿਆਂ ਨੂੰ ਪੁੱਛਿਆ ਬੱਚਿਓ ਦੱਸੋ ਡਰਾਈਵਰ ਰੈਸਟ ਤੇ ਹੈ ਜਾਂ ਮੋਸ਼ਨ ਤੇ ਹੈ ਕਿਉਂਕਿ ਡਰਾਈਵਰ ਆਪਦੀ ਇੱਕ ਜਗ੍ਹਾ ਤੇ ਬੈਠਾ ਹੈ ਬੱਚੇ ਵੀ ਉਹੀ ਬੱਸ 'ਚ ਬੈਠੇ ਆ ਤਾਂ ਬਸ ਬੱਚਿਆਂ ਨੇ ਕਿਹਾ ਡਰਾਈਵਰ ਇਜ਼ ਐਟ ਰੈਸਟ ਬੱਚੇ ਬਿਲਕੁਲ ਸਹੀ ਹੈ ਕਿਉਂਕਿ ਉਹਨਾਂ ਨੇ ਦੇਖਿਆ ਡਰਾਈਵਰ ਦੀ ਪੋਜੀਸ਼ਨ ਚੇਂਜ ਨਹੀਂ ਹੋ ਰਹੀ ਉਹ ਤਾਂ ਆਪਦੀ ਜਗ੍ਹਾ ਤੇ ਹੀ ਬੈਠਾ ਹੈ ਠੀਕ ਹੈ ਅਸੀਂ ਵੀ ਉਹਦੇ ਨਾਲ ਬੈਠੇ ਹਾਂ ਤਾਂ ਉਹਨਾਂ ਨੇ ਕਿਹਾ ਡਰਾਈਵਰ ਇਜ਼ ਐਟ ਰੈਸਟ ਠੀਕ ਹੈ ਤਾਂ ਹੁਣ ਸਟੂਡੈਂਟਸ ਮੈਂ ਇਹੀ ਚੀਜ਼ ਦਾ ਇੱਕ ਦੂਸਰਾ ਕੇਸ ਦਿਖਾ ਰਿਹਾ ਤਾਂ ਦੇਖੋ ਹੁਣ ਇਹ ਸੇਮ ਬੱਸ ਨੂੰ ਕੋਈ ਬਾਹਰ ਤੋਂ ਦੇਖ ਰਿਹਾ ਤੇ ਇਹ ਬੱਸ ਚੱਲ ਰਹੀ ਹੈ ਅੱਗੇ ਵੱਲ ਠੀਕ ਹੈ ਮੈਂ ਐਰੋ ਨਾਲ ਇਸ ਦੀ ਪੋਜੀਸ਼ਨ ਦਿਖਾਤੀ ਵੀ ਬੱਸ ਇਸ ਡਾਇਰੈਕਸ਼ਨ ਦੇ ਵਿੱਚ ਜਾ ਰਹੀ ਹੈ ਹੁਣ ਇੱਕ ਬੱਚਾ ਬਾਹਰ ਖੜ ਕੇ ਉਸ ਨੂੰ ਪੁਆਇੰਟ ਕਰਕੇ ਕਹਿੰਦਾ ਹੈ ਠੀਕ ਹੈ ਉਹ ਕਹਿੰਦਾ ਡਰਾਈਵਰ ਇਜ਼ ਇਨ ਮੋਸ਼ਨ ਇਹ ਬੱਚਾ ਬਿਲਕੁਲ ਸਹੀ ਕਹਿ ਰਿਹਾ ਕਿਉਂਕਿ ਇਹ ਬੱਸ ਨੂੰ ਬਾਹਰ ਤੋਂ ਖੜ ਕੇ ਦੇਖ ਰਿਹਾ ਅਤੇ ਇਹਨੂੰ ਦੇਖ ਰਿਹਾ ਵੀ ਡਰਾਈਵਰ ਆਪਦੀ ਪੋਜੀਸ਼ਨ 'ਤੇ ਨਹੀਂ ਹੈਗਾ ਠੀਕ ਹੈ ਕਿਉਂਕਿ ਬੱਸ ਤਾਂ ਚੱਲ ਰਹੀ ਹੈ ਅਤੇ ਇਹ ਕਹਿੰਦਾ ਵੀ ਡਰਾਈਵਰ ਦੀ ਪੋਜੀਸ਼ਨ ਤਾਂ ਕੰਟੀਨਿਊਸਲੀ ਚੇਂਜ ਹੋ ਰਹੀ ਹੈ ਅਕੋਰਡਿੰਗ ਟੂ ਮੀ ਤਾਂ ਬਿਲਕੁਲ ਸਹੀ ਹੈ ਇਹ ਬੱਚਾ ਵੀ ਇਹ ਕਹਿੰਦਾ ਡਰਾਈਵਰ ਇਜ਼ ਇਨ ਮੋਸ਼ਨ ਤਾਂ ਹੁਣ ਤਾਂ ਬੜੀ ਕਨਫਿਊਜ਼ਨ ਹੋ ਗਈ ਇੱਕ ਕੇਸ ਦੇ ਵਿੱਚ ਜਿਹੜੇ ਬੱਚੇ ਬੱਸ ਦੇ ਵਿੱਚ ਬੈਠੇ ਨੇ ਉਹ ਕਹਿ ਰਹੇ ਆ ਵੀ ਡਰਾਈਵਰ ਰੈਸਟ 'ਤੇ ਹੈ ਅਤੇ ਜਿਹੜਾ ਬੱਚਾ ਬਾਹਰੋਂ ਦੇਖ ਰਿਹਾ ਔਰ ਕਹਿ ਰਿਹਾ ਵੀ ਡਰਾਈਵਰ ਮੋਸ਼ਨ 'ਚ ਹੈ ਤਾਂ ਆਪਾਂ ਕੀ ਕਹਾਂਗੇ ਡਰਾਈਵਰ ਰੈਸਟ 'ਤੇ ਹੈ ਜਾਂ ਮੋਸ਼ਨ 'ਚ ਹੈ ਆਪਾਂ ਕਹਾਂਗੇ ਡਰਾਈਵਰ ਜਿਹੜੇ ਬੱਚੇ ਬੱਸ 'ਚ ਬੈਠੇ ਆ ਉਹਨਾਂ ਲਈ ਤਾਂ ਰੈਸਟ 'ਤੇ ਆ ਅਤੇ ਜਿਹੜੇ ਬਾਹਰੋਂ ਉਸ ਨੂੰ ਦੇਖ ਰਹੇ ਆ ਉਹਨਾਂ ਲਈ ਡਰਾਈਵਰ ਮੋਸ਼ਨ 'ਚ ਹੈ ਇਹਦਾ ਮਤਲਬ ਸੇਮ ਬਾਡੀ ਰੈਸਟ 'ਤੇ ਵੀ ਹੋ ਸਕਦੀ ਹੈ ਮੋਸ਼ਨ 'ਚ ਵੀ ਹੋ ਸਕਦੀ ਹੈ ਇਹ ਤਾਂ ਡਿਪੈਂਡ ਕਰਦਾ ਅਬਜ਼ਰਵਰ ਕੌਣ ਹੈ ਦੇਖਣ ਵਾਲੇ 'ਤੇ ਡਿਪੈਂਡ ਕਰਦਾ ਤਾਂ ਤੁਸੀਂ ਬਿਲਕੁਲ ਟੌਪ 'ਤੇ ਡੈਫੀਨੇਸ਼ਨ ਪੜ੍ਹੋ ਬਾਡੀ ਇਜ਼ ਇਨ ਮੋਸ਼ਨ ਵਿਦ ਰਿਸਪੈਕਟ ਟੂ ਵਨ ਥਿੰਗ ਬਟ ਦਾ ਸੇਮ ਬਾਡੀ ਮੇ ਨੋਟ ਬੀ ਇਨ ਮੋਸ਼ਨ ਅਕੋਰਡਿੰਗ ਟੂ ਅਨਦਰ ਥਿੰਗ ਇਹਦਾ ਮਤਲਬ ਸੇਮ ਬਾਡੀ ਨੂੰ ਆਪਾਂ ਇੱਕ ਕੇਸ ਦੇ ਵਿੱਚ ਰੈਸਟ 'ਤੇ ਵੀ ਕਹਿ ਸਕਦੇ ਹਾਂ ਅਤੇ ਸੇਮ ਬਾਡੀ ਨੂੰ ਇੱਕ ਕੇਸ ਦੇ ਵਿੱਚ ਮੋਸ਼ਨ 'ਚ ਵੀ ਕਹਿ ਸਕਦੇ ਹਾਂ ਤਾਂ ਕਰਕੇ ਸਟੂਡੈਂਟਸ ਆਪਾਂ ਨੂੰ ਬੋਲਦੇ ਹਾਂ ਰੈਸਟ ਐਂਡ ਮੋਸ਼ਨ ਆਰ ਰਿਲੇਟਿਵ ਟਰਮਸ ਤਾਂ ਰੈਸਟ ਜਾਂ ਮੋਸ਼ਨ 'ਚ ਹੋਣਾ ਕਿਸੇ ਬਾਡੀ ਦਾ ਡਿਪੈਂਡ ਕਰਦਾ ਅਬਜ਼ਰਵਰ ਦੇ ਉੱਪਰ ਵੀ ਆਪਾਂ ਦੇਖ ਕਿੱਥੋਂ ਰਹੇ ਹਾਂ ਉਸਨੂੰ ਉਸ 'ਤੇ ਡਿਪੈਂਡ ਕਰੂਗਾ ਵੀ ਉਹ ਚੀਜ਼ ਰੈਸਟ 'ਤੇ ਹੈ ਜਾਂ ਮੋਸ਼ਨ 'ਤੇ ਹੈ ਹੋ ਸਕਦਾ ਇੱਕ ਸਿਚੁਏਸ਼ਨ 'ਚ ਬਾਡੀ ਰੈਸਟ 'ਤੇ ਹੋਵੇ ਅਤੇ ਦੂਜੀ ਸਿਚੁਏਸ਼ਨ 'ਚ ਬਾਡੀ ਮੋਸ਼ਨ 'ਚ ਹੋਵੇ ਤਾਂ ਕਰਕੇ ਸਟੂਡੈਂਟਸ ਰੈਸਟ ਐਂਡ ਮੋਸ਼ਨ ਆਰ ਰਿਲੇਟਿਵ ਟਰਮਸ ਉਹੀ ਚੀਜ਼ ਇੱਕ ਅਬਜ਼ਰਵਰ ਲਈ ਰੈਸਟ 'ਤੇ ਹੋ ਸਕਦੀ ਹੈ ਬਟ ਦੂਜੇ ਅਬਜ਼ਰਵਰ ਲਈ ਮੋਸ਼ਨ 'ਚ ਹੋ ਸਕਦੀ ਹੈ ਬੜੇ ਧਿਆਨ ਨਾਲ ਇਸ ਨੂੰ ਸਮਝ ਲਓ ਡਰਾਈਵਰ ਰੈਸਟ 'ਤੇ ਹੈ ਪੈਸੰਜਰਸ ਦੇ ਅਕੋਰਡਿੰਗਲੀ ਜਿਹੜੇ ਵਿੱਚ ਬੈਠੇ ਉਹਨਾਂ ਦੇ ਅਕੋਰਡਿੰਗਲੀ ਪਰ ਉਹ ਮੋਸ਼ਨ 'ਚ ਹੈ ਜਿਹੜੇ ਉਹਨੂੰ ਬਾਹਰੋਂ ਦੇਖ ਰਹੇ ਆ ਉਹਨਾਂ ਦੇ ਅਕੋਰਡਿੰਗਲੀ ਸਮਝ ਆਇਆ ਨਾ ਇਸ ਤਾਂ ਕਰਕੇ ਬੋਲਦੇ ਹਾਂ ਰੈਸਟ ਐਂਡ ਮੋਸ਼ਨ ਆਰ ਰਿਲੇਟਿਵ ਟਰਮਸ ਤਾਂ ਹੁਣ ਬੱਚਿਓ ਆਪਾਂ ਪੜ੍ਹਾਂਗੇ ਅੱਜ ਦਾ ਲਾਸਟ ਟੌਪਿਕ ਰੈਫਰੈਂਸ ਪੁਆਇੰਟ ਤਾਂ ਸੁਣੋ ਹੁਣੇ ਤੁਸੀਂ ਪੜ੍ਹਿਆ ਵੀ ਕਿਸੇ ਓਬਜੈਕਟ ਦਾ ਰੈਸਟ 'ਚ ਹੋਣਾ ਜਾਂ ਮੋਸ਼ਨ 'ਚ ਹੋਣਾ ਅਬਜ਼ਰਵਰ ਦੇ ਉੱਪਰ ਡਿਪੈਂਡ ਕਰਦਾ ਇੱਕ ਅਬਜ਼ਰਵਰ ਲਈ ਉਹੀ ਚੀਜ਼ ਰੈਸਟ 'ਤੇ ਹੋ ਸਕਦੀ ਹੈ ਦੂਜੇ ਅਬਜ਼ਰਵਰ ਲਈ ਸੇਮ ਚੀਜ਼ ਮੋਸ਼ਨ 'ਚ ਹੋ ਸਕਦੀ ਹੈ ਤਾਂ ਸਟੂਡੈਂਟਸ ਇਹ ਅਬਜ਼ਰਵਰ ਨੂੰ ਹੀ ਆਪਾਂ ਰੈਫਰੈਂਸ ਪੁਆਇੰਟ ਬੋਲਦੇ ਹਾਂ ਇਹਦਾ ਮਤਲਬ ਕੀ ਹੈ ਰੈਫਰੈਂਸ ਪੁਆਇੰਟ ਅਬਜ਼ਰਵਰ ਨੂੰ ਹੀ ਕਿਹਾ ਜਾਂਦਾ
ਜਿੱਥੋਂ ਆਪਾਂ ਮੋਸ਼ਨ ਨੂੰ ਸਟੱਡੀ ਕਰਦੇ ਹਾਂ। ਸਟੂਡੈਂਟਸ, ਅਬਜ਼ਰਵਰ ਦੇ ਕੁਝ ਹੋਰ ਨੇਮਸ ਵੀ ਹੁੰਦੇ ਆ, ਜਿਵੇਂ ਕਿ ਇਸ ਨੂੰ ਫਰੇਮ ਆਫ ਰੈਫਰੈਂਸ ਵੀ ਕਿਹਾ ਜਾਂਦਾ ਐਂਡ ਇਸ ਨੂੰ ਰੀਜਨ ਵੀ ਕਿਹਾ ਜਾਂਦਾ। ਧਿਆਨ ਰੱਖ ਲਓ, ਅਬਜ਼ਰਵਰ ਦੇ ਹੀ ਇਹ ਨੇਮ ਨੇ ਸਾਰੇ, ਰੈਫਰੈਂਸ ਪੁਆਇੰਟ, ਫਰੇਮ ਆਫ ਰੈਫਰੈਂਸ, ਓਰੀਜਨ। ਹੁਣ ਆਪਾਂ ਇਸ ਦੀ ਡੈਫੀਨੇਸ਼ਨ ਵੀ ਦੇਖ ਲੈਂਦੇ ਹਾਂ ਇੱਕ ਵਾਰ, ਤਾਂ ਪੜ੍ਹੋ ਸਟੂਡੈਂਟਸ। ਅ ਫਿਕਸਡ ਪੁਆਇੰਟ ਵਿਦ ਰਿਸਪੈਕਟ ਟੂ ਵਿਚ ਅ ਗਿਵਨ ਬਾਡੀ ਚੇਂਜਿਸ ਇਟਸ ਪੋਜੀਸ਼ਨ ਇਜ਼ ਨੋਨ ਐਜ਼ ਰੈਫਰੈਂਸ ਪੁਆਇੰਟ ਔਰ ਓਰੀਜਨ। ਉਹ ਫਿਕਸ ਪੁਆਇੰਟ ਜਿਹਦੇ ਵਿਦ ਰਿਸਪੈਕਟ ਟੂ ਕੋਈ ਬਾਡੀ ਆਪਦੀ ਪੋਜੀਸ਼ਨ ਚੇਂਜ ਕਰੂਗੀ, ਤਾਂ ਮਤਲਬ ਉਹ ਫਿਕਸਡ ਪੁਆਇੰਟ ਜਿੱਥੋਂ ਮੋਸ਼ਨ ਨੂੰ ਦੇਖਿਆ ਜਾਊਗਾ ਉਸ ਨੂੰ ਆਪਾਂ ਬੋਲਦੇ ਹਾਂ ਅਬਜ਼ਰਵਰ ਜਾਂ ਫਿਰ ਰੈਫਰੈਂਸ ਪੁਆਇੰਟ। ਤਾਂ ਜਿਹੜੇ ਫਿਕਸਡ ਪੁਆਇੰਟ ਤੋਂ ਆਪਾਂ ਮੋਸ਼ਨ ਨੂੰ ਸਟੱਡੀ ਕਰਦੇ ਹਾਂ, ਦੇਖਦੇ ਹਾਂ, ਉਸ ਨੂੰ ਅਬਜ਼ਰਵਰ ਜਾਂ ਰੈਫਰੈਂਸ ਪੁਆਇੰਟ ਬੋਲਦੇ ਹਾਂ ਸਟੂਡੈਂਟਸ, ਅਤੇ ਇਸ ਨੂੰ ਓਰੀਜਨ ਵੀ ਬੋਲ ਸਕਦੇ ਹਾਂ। ਤਾਂ ਹੁਣ ਇਹੀ ਚੀਜ਼ ਮੈਂ ਸਮਝਾਊਂਗਾ ਦੋ ਇਗਜ਼ੈਂਪਲਸ ਦੇ ਨਾਲ। ਤਾਂ ਧਿਆਨ ਨਾਲ ਦੇਖੋ, ਇੱਕ ਬੱਚਾ ਹੈ, ਉਹਦਾ ਨਾਮ ਹੈਗਾ ਮਨਵੀਰ, ਅਤੇ ਇਹ ਉਸਦਾ ਘਰ ਹੈ, ਠੀਕ ਹੈ। ਤਾਂ ਮੈਂ ਮਨਵੀਰ ਨੂੰ ਪੁੱਛਿਆ ਵੀ ਮਨਵੀਰ ਤੇਰਾ ਸਕੂਲ ਕਿੰਨੀ ਦੂਰ ਹੈ, ਤਾਂ ਮਨਵੀਰ ਨੇ ਆਂਸਰ ਦਿੱਤਾ ਵੀ ਮੇਰਾ ਸਕੂਲ ਮੇਰੇ ਘਰ ਤੋਂ 2000 ਮੀਟਰ ਦੂਰ ਹੈ ਟੂਵਰਡਸ ਨੌਰਥ, ਠੀਕ ਹੈ। ਅਤੇ ਹੁਣ ਇੱਥੇ ਮੈਂ ਬਾਕੀ ਡਾਇਰੈਕਸ਼ਨਸ ਚਲੋ ਵੈਸੇ ਬਣਾ ਦਿੰਦਾ, ਨੌਰਥ, ਸਾਊਥ, ਈਸਟ, ਵੈਸਟ। ਮਨਵੀਰ ਨੇ ਆਂਸਰ ਦਿੱਤਾ ਵੀ ਮੇਰਾ ਸਕੂਲ ਦੀ ਜਿਹੜੀ ਪੋਜੀਸ਼ਨ ਹੈ ਮੇਰੇ ਘਰ ਤੋਂ 2000 ਮੀਟਰ ਦੂਰ ਹੈ ਟੂਵਰਡਸ ਨੌਰਥ। ਤਾਂ ਮਨਵੀਰ ਨੇ ਕੀ ਕੀਤਾ, ਆਪਦੇ ਘਰ ਨੂੰ ਇੱਕ ਰੈਫਰੈਂਸ ਪੁਆਇੰਟ ਮੰਨ ਕੇ ਆਂਸਰ ਦਿੱਤਾ, ਸਮਝੇ ਨਾ। ਤਾਂ ਹੁਣ ਮੈਂ ਹੋਰ ਇਸ ਨੂੰ ਐਕਸਪਲੇਨ ਕਰਦਾ। ਹੁਣ ਮੈਂ ਸੇਮ ਕੁਐਸਚਨ ਮਨਵੀਰ ਦੇ ਕਲਾਸਮੇਟ ਤੋਂ ਪੁੱਛਿਆ ਜਿਸਦਾ ਨਾਮ ਹੈ ਤਜਿੰਦਰ। ਹੁਣ ਦੇਖੋ, ਮੈਂ ਤਜਿੰਦਰ ਨੂੰ ਕਿਹਾ ਵੀ ਤਜਿੰਦਰ ਤੇਰੇ ਸਕੂਲ ਦੀ ਪੋਜੀਸ਼ਨ ਕਿੱਥੇ ਹੈ, ਕਿੱਥੇ ਹੈ ਤੇਰਾ ਸਕੂਲ? ਤਾਂ ਤਜਿੰਦਰ ਨੇ ਕਿਹਾ ਵੀ ਸਰ ਮੇਰਾ ਸਕੂਲ 1 ਕਿਲੋਮੀਟਰ ਹੈ ਮੇਰੇ ਘਰ ਤੋਂ ਟੂਵਰਡਸ ਈਸਟ। ਹੁਣ ਦੇਖੋ, ਦੋਨਾਂ ਦਾ ਸਕੂਲ ਤਾਂ ਸੇਮ ਹੈ। ਮਨਵੀਰ ਦਾ ਆਂਸਰ ਸੀਗਾ 2000 ਮੀਟਰ ਟੂਵਰਡਸ ਨੌਰਥ, ਤਜਿੰਦਰ ਦਾ ਆਂਸਰ ਹੈ 1 ਕਿਲੋਮੀਟਰ ਟੂਵਰਡਸ ਈਸਟ। ਹੁਣ ਦੋਨਾਂ ਦੇ ਆਂਸਰ ਡਿਫਰੈਂਟ ਕਿਉਂ ਹੈ? ਕਿਉਂਕਿ ਸਟੂਡੈਂਟਸ, ਦੋਨਾਂ ਨੇ ਰੈਫਰੈਂਸ ਪੁਆਇੰਟ ਅਲੱਗ ਅਲੱਗ ਮੰਨੇ ਹੋਏ ਹੈ। ਮਨਵੀਰ ਦਾ ਆਂਸਰ ਆਪਦੇ ਘਰ ਨੂੰ ਰੈਫਰੈਂਸ ਪੁਆਇੰਟ ਮੰਨ ਕੇ ਹੈ, ਮਨਵੀਰ ਨੇ ਜਿਹੜਾ ਆਂਸਰ ਦਿੱਤਾ ਹੈ ਉਹਨੇ ਆਪਦੇ ਘਰ ਨੂੰ ਰੈਫਰੈਂਸ ਪੁਆਇੰਟ ਮੰਨਿਆ ਹੋਇਆ, ਉਹਨੇ ਉਹਦੇ ਅਕੋਰਡਿੰਗਲੀ ਦੱਸੀ ਹੈ ਸਕੂਲ ਦੀ ਪੋਜੀਸ਼ਨ। ਅਤੇ ਤਜਿੰਦਰ ਦਾ ਜਿਹੜਾ ਆਂਸਰ ਹੈ ਉਸਨੇ ਆਪਦੇ ਘਰ ਤੋਂ ਦੱਸਿਆ ਵੀ ਮੇਰਾ ਸਕੂਲ ਮੇਰੇ ਘਰ ਤੋਂ ਇੰਨੀ ਦੂਰ ਹੈ, ਠੀਕ ਹੈ। ਤਜਿੰਦਰ ਨੇ ਆਪਦੇ ਘਰ ਨੂੰ ਰੈਫਰੈਂਸ ਪੁਆਇੰਟ ਬਣਾਇਆ ਹੋਇਆ। ਤਾਂ ਕਰਕੇ ਸਟੂਡੈਂਟਸ ਮੈਂ ਕਹਿਣਾ ਹੈ, ਕਿਸੇ ਵੀ ਬਾਡੀ ਦੀ ਪੋਜੀਸ਼ਨ ਡਿਪੈਂਡ ਕਰਦੀ ਹੈ ਰੈਫਰੈਂਸ ਪੁਆਇੰਟ 'ਤੇ, ਵੀ ਆਪਾਂ ਦੇਖ ਕਿੱਥੋਂ ਰਹੇ ਹਾਂ, ਅਬਜ਼ਰਵਰ ਕੌਣ ਹੈ। ਅਗਰ ਅਬਜ਼ਰਵਰ ਮਨਵੀਰ ਹੈ ਆਂਸਰ ਵਿਲ ਬੀ ਡਿਫਰੈਂਟ, ਅਗਰ ਅਬਜ਼ਰਵਰ ਤਜਿੰਦਰ ਹੈ ਰੈਫਰੈਂਸ ਪੁਆਇੰਟ ਤਜਿੰਦਰ ਹੈ ਉਹਦਾ ਘਰ ਹੈ ਰੈਫਰੈਂਸ ਪੁਆਇੰਟ, ਤਾਂ ਆਂਸਰ ਵਿਲ ਬੀ ਡਿਫਰੈਂਟ। ਤਾਂ ਕਰਕੇ ਕਿਸੇ ਬਾਡੀ ਦੀ ਪੋਜੀਸ਼ਨ ਰੈਫਰੈਂਸ ਪੁਆਇੰਟ 'ਤੇ ਡਿਪੈਂਡ ਕਰਦੀ ਹੈ ਵੀ ਆਪਾਂ ਦੇਖ ਕਿੱਥੋਂ ਰਹੇ ਹਾਂ, ਸਮਝੇ ਨਾ। ਹੁਣ ਦੂਜੀ ਐਗਜ਼ਾਮਪਲ ਸਮਝਾਉਣਾ ਇੱਕ ਹੋਰ। ਤਾਂ ਹੁਣ ਕਹਾਣੀ ਹੈ ਸਟੂਡੈਂਟਸ ਸੰਜਮ ਦੀ। ਸੰਜਮ ਨੂੰ ਮੈਂ ਪੁੱਛਿਆ, ਸੰਜਮ ਇੱਕ ਕੱਪ ਆਫ ਕੌਫੀ ਤੇਰੇ ਸਾਹਮਣੇ ਟੇਬਲ ਦੇ ਉੱਪਰ ਪਿਆ ਹੈ, ਇਹ ਮੋਸ਼ਨ 'ਚ ਹੈ ਜਾਂ ਰੈਸਟ 'ਤੇ ਹੈ? ਤਾਂ ਸੰਜਮ ਨੇ ਆਂਸਰ ਦਿੱਤਾ, ਕੱਪ ਆਫ ਕੌਫੀ ਇਜ਼ ਐਟ ਰੈਸਟ। ਤਾਂ ਸੰਜਮ ਬਿਲਕੁਲ ਸਹੀ ਹੈ, ਕਿਉਂਕਿ ਕੱਪ ਦੀ ਪੋਜੀਸ਼ਨ ਸਰਾਊਂਡਿੰਗ ਦੇ ਅਕੋਰਡਿੰਗਲੀ ਚੇਂਜ ਨਹੀਂ ਹੋ ਰਹੀ, ਤਾਂ ਬਿਲਕੁਲ ਠੀਕ ਹੈ, ਕੱਪ ਆਫ ਕੌਫੀ ਇਜ਼ ਐਟ ਰੈਸਟ, ਬਿਲਕੁਲ ਠੀਕ ਹੈ ਸੰਜਮ। ਹੁਣ ਇਹੀ ਕਹਾਣੀ ਪੁੱਛੀ ਮੈਂ ਮਨਨ ਤੋਂ। ਮਨਨ ਜਾ ਰਿਹਾ ਸੀਗਾ ਰੋਕਿਟ ਦੇ ਉੱਪਰ, ਸਪੇਸ ਦੇ ਵਿੱਚ ਘੁੰਮ ਰਿਹਾ ਮਨਨ, ਪਤਾ ਨਹੀਂ ਕਿਵੇਂ। ਇੱਕ ਸੰਜਮ ਵੀ ਦਿਖ ਰਿਹਾ ਦੂਰ ਅਰਥ ਦੇ ਉੱਪਰ ਬੈਠਾ ਹੋਇਆ ਮਨਨ ਨੂੰ। ਤਾਂ ਮੈਂ ਮਨਨ ਨੂੰ ਪੁੱਛਿਆ, ਮਨਨ ਹੁਣ ਤੂੰ ਦੱਸ, ਕੱਪ ਆਫ ਕੌਫੀ ਰੈਸਟ 'ਤੇ ਹੈ ਜਾਂ ਮੋਸ਼ਨ 'ਤੇ ਹੈ? ਤਾਂ ਮਨਨ ਨੇ ਦੇਖਿਆ ਸੰਜਮ ਨੂੰ ਦੂਰੋਂ, ਕੱਪ ਵੀ ਉਹਨੂੰ ਦਿਖ ਗਿਆ ਕਿਸੇ ਤਰੀਕੇ ਨਾਲ ਟੈਲੀਸਕੋਪ ਨਾਲ। ਤਾਂ ਉਹਨੇ ਦੇਖਿਆ ਅਰਥ ਤਾਂ ਬਹੁਤ ਸਪੀਡ ਨਾਲ ਅੱਗੇ ਜਾ ਰਹੀ ਹੈ, ਘੁੰਮ ਵੀ ਰਹੀ ਹੈ, ਰਿਵੋਲਵ ਵੀ ਕਰ ਰਹੀ ਹੈ। ਤਾਂ ਉਹਨੇ ਕਿਹਾ ਜੇ ਅਰਥ ਮੂਵ ਕਰ ਰਹੀ ਹੈ ਤਾਂ ਫਿਰ ਕੱਪ ਵੀ ਮੂਵ ਕਰ ਰਿਹਾ। ਤਾਂ ਮਨਨ ਨੇ ਕਿਹਾ ਕੱਪ ਆਫ ਕੌਫੀ ਇਜ਼ ਇਨ ਮੋਸ਼ਨ। ਮਨਨ ਦਾ ਆਂਸਰ ਵੀ ਬਿਲਕੁਲ ਠੀਕ ਹੈ, ਕਿਉਂਕਿ ਉਹਨੂੰ ਦਿਖ ਰਿਹਾ ਵੀ ਅਰਥ ਤਾਂ ਮੂਵ ਕਰ ਰਹੀ ਹੈ, ਤਾਂ ਅਰਥ ਦੇ ਉੱਪਰ ਜਿੰਨਾ ਕੁਝ ਵੀ ਹੈ ਸਾਰਾ ਕੁਝ ਹੀ ਮੂਵ ਕਰ ਰਿਹਾ, ਤਾਂ ਇਹਦਾ ਆਂਸਰ ਵੀ ਜਮ੍ਹਾਂ ਸਹੀ ਹੈ। ਤਾਂ ਸਟੂਡੈਂਟਸ ਫਿਰ ਗਲਤ ਕੌਣ ਹੋਇਆ?
ਸੰਜਮ ਕਹਿ ਰਿਹਾ ਕੱਪ ਰੈਸਟ 'ਤੇ ਹੈ, ਮਨਨ ਕਹਿ ਰਿਹਾ ਕੱਪ ਮੋਸ਼ਨ 'ਚ ਹੈ। ਮੈਂ ਕਹਿਣਾ ਦੋਨੋਂ ਹੀ ਠੀਕ ਹੈ, ਦੋਨਾਂ ਦਾ ਆਨਸਰ ਠੀਕ ਹੈ, ਕਿਉਂਕਿ ਸੰਜਮ ਨੇ ਰੈਫਰੈਂਸ ਪੁਆਇੰਟ ਆਪਦੇ ਆਪ ਨੂੰ ਮੰਨਿਆ ਹੋਇਆ ਜੋ ਕਿ ਅਰਥ ਦੇ ਉੱਪਰ ਹੀ ਹੈ, ਉਹਦੇ ਲਈ ਆਲੇ ਦੁਆਲੇ ਦੀਆਂ ਰੁਕੀਆਂ ਹੋਈਆਂ ਚੀਜ਼ਾਂ ਰੈਸਟ 'ਤੇ ਲੱਗਣਗੀਆਂ। ਮਨਨ ਲਈ ਰੈਫਰੈਂਸ ਪੁਆਇੰਟ ਬਣ ਗਿਆ ਸਪੇਸ, ਉਹ ਸਪੇਸ ਤੋਂ ਦੇਖ ਰਿਹਾ, ਠੀਕ ਹੈ, ਉਹਦੇ ਅਕੋਰਡਿੰਗਲੀ ਜਿੰਨਾ ਕੁਝ ਵੀ ਅਰਥ ਦੇ ਉੱਪਰ ਪਿਆ, ਟ੍ਰੀਜ਼ ਵੀ ਹੈ, ਟੇਬਲ, ਚੇਅਰ, ਸਭ ਕੁਝ ਹੀ ਮੂਵ ਕਰ ਰਿਹਾ, ਤਾਂ ਮਨਨ ਵੀ ਠੀਕ ਹੈ। ਠੀਕ ਹੈ, ਇੱਥੋਂ ਵੀ ਕਲੀਅਰ ਹੋਇਆ ਕਿਸੇ ਬਾਡੀ ਨੂੰ ਰੈਸਟ ਜਾਂ ਮੋਸ਼ਨ 'ਚ ਕਹਿਣਾ ਅਬਜ਼ਰਵਰ 'ਤੇ ਡਿਪੈਂਡ ਕਰਦਾ। ਬੱਚਿਓ ਸਮਝ ਆਈ ਨਾ ਗੱਲ? ਹੁਣ ਉਹੀ ਕੱਪ ਰੈਸਟ 'ਚ ਹੈ ਅਕੋਰਡਿੰਗ ਟੂ ਵਨ ਰੈਫਰੈਂਸ ਪੁਆਇੰਟ, ਉਹੀ ਕੱਪ ਮੋਸ਼ਨ 'ਚ ਹੈ ਅਕੋਰਡਿੰਗ ਟੂ ਸਮ ਅਦਰ ਰੈਫਰੈਂਸ ਪੁਆਇੰਟ। ਇਸ ਤਰ੍ਹਾਂ ਨਾਲ ਸਟੂਡੈਂਟਸ, ਇਟ ਇਜ਼ ਵੈਰੀ ਇੰਪੋਰਟੈਂਟ ਟੂ ਟੇਕ ਰੈਫਰੈਂਸ ਪੁਆਇੰਟ ਡਿਊਰਿੰਗ ਦ ਸਟੱਡੀ ਆਫ ਮੋਸ਼ਨ, ਕਿਉਂਕਿ ਸਟੂਡੈਂਟਸ ਜਦੋਂ ਹੀ ਇਹ ਆਪਾਂ ਚੈਪਟਰ ਪੜ੍ਹਾਂਗੇ ਰੈਫਰੈਂਸ ਪੁਆਇੰਟ ਨਾਲ ਹੀ ਪਤਾ ਚੱਲਦਾ ਕੋਈ ਬਾਡੀ ਰੈਸਟ 'ਤੇ ਹੈ ਜਾਂ ਮੋਸ਼ਨ 'ਚ ਹੈ, ਅਤੇ ਉਸਦੀ ਪੁਜੀਸ਼ਨ ਬਾਰੇ ਵੀ ਰੈਫਰੈਂਸ ਪੁਆਇੰਟ ਤੋਂ ਹੀ ਪਤਾ ਚੱਲਦਾ। ਦੈਟਸ ਵਾਈ ਤਾਂ ਇੱਥੇ ਅੱਜ ਦਾ ਟੋਪਿਕ ਹੋਇਆ ਖਤਮ। ਅਗਰ ਅੱਛਾ ਲੱਗਿਆ ਤਾਂ ਸ਼ੇਅਰ ਕਰਿਓ ਸਟੂਡੈਂਟਸ ਆਪਣੇ ਫਰੈਂਡਸ ਨਾਲ। ਠੀਕ ਹੈ, ਮਿਲਦੇ ਹਾਂ ਫਿਰ ਨੈਕਸਟ ਐਪੀਸੋਡ ਲੈ ਕੇ ਜਲਦੀ। ਗੁੱਡ ਬਾਏ।